It's always better to learn words in context. Here are 24 sentences using Punjabi words for cardinal directions, days, and months of the year. This video is made from a screen recording using Encore language learning My Entries feature. My Entry feature is included in the upgraded version. Each Punjabi phrase is spoken twice, with a pause in between for you to try to repeat it. I go to the market every day to buy vegetables. ਮੈਂ ਸਬਜ਼ੀਆਂ ਖਰੀਦਣ ਲਈ ਰੋਜ਼ਾਨਾ ਬਾਜ਼ਾਰ ਜਾਂਦਾ ਹਾਂ। ਮੈਂ ਸਬਜ਼ੀਆਂ ਖਰੀਦਣ ਲਈ ਰੋਜ਼ਾਨਾ ਬਾਜ਼ਾਰ ਜਾਂਦਾ ਹਾਂ। The north of the country has beautiful mountains. ਦੇਸ਼ ਦੇ ਉੱਤਰ ਵਿੱਚ ਸੁੰਦਰ ਪਹਾੜ ਹਨ। ਦੇਸ਼ ਦੇ ਉੱਤਰ ਵਿੱਚ ਸੁੰਦਰ ਪਹਾੜ ਹਨ। The river flows from the north to the south. ਦਰਿਆ ਉੱਤਰ ਤੋਂ ਦੱਖਣ ਵੱਲ ਵਗਦਾ ਹੈ। ਦਰਿਆ ਉੱਤਰ ਤੋਂ ਦੱਖਣ ਵੱਲ ਵਗਦਾ ਹੈ। The sun rises in the east. ਸੂਰਜ ਪੂਰਬ ਵਿੱਚ ਨਿਕਲਦਾ ਹੈ। ਸੂਰਜ ਪੂਰਬ ਵਿੱਚ ਨਿਕਲਦਾ ਹੈ। The sun sets in the west. ਸੂਰਜ ਪੱਛਮ ਵੱਲ ਡੁੱਬਦਾ ਹੈ। ਸੂਰਜ ਪੱਛਮ ਵੱਲ ਡੁੱਬਦਾ ਹੈ। We start work on Monday. ਅਸੀਂ ਸੋਮਵਾਰ ਨੂੰ ਕੰਮ ਸ਼ੁਰੂ ਕਰਦੇ ਹਾਂ। ਅਸੀਂ ਸੋਮਵਾਰ ਨੂੰ ਕੰਮ ਸ਼ੁਰੂ ਕਰਦੇ ਹਾਂ। We have an exam on Tuesday. ਸਾਡਾ ਟੈਸਟ ਮੰਗਲਵਾਰ ਨੂੰ ਹੈ। ਸਾਡਾ ਟੈਸਟ ਮੰਗਲਵਾਰ ਨੂੰ ਹੈ। Today is Wednesday, so tomorrow will be Thursday. ਅੱਜ ਬੁੱਧਵਾਰ ਹੈ ਤਾਂ ਕੱਲ ਵੀਰਵਾਰ ਹੋਵੇਗਾ। ਅੱਜ ਬੁੱਧਵਾਰ ਹੈ ਤਾਂ ਕੱਲ ਵੀਰਵਾਰ ਹੋਵੇਗਾ। His birthday is on Thursday. ਉਸ ਦਾ ਜਨਮ ਦਿਨ ਵੀਰਵਾਰ ਨੂੰ ਹੈ। ਉਸ ਦਾ ਜਨਮ ਦਿਨ ਵੀਰਵਾਰ ਨੂੰ ਹੈ। Today is Friday and yesterday was Thursday. ਅੱਜ ਸ਼ੁੱਕਰਵਾਰ ਹੈ ਅਤੇ ਕੱਲ ਵੀਰਵਾਰ ਸੀ। ਅੱਜ ਸ਼ੁੱਕਰਵਾਰ ਹੈ ਅਤੇ ਕੱਲ ਵੀਰਵਾਰ ਸੀ। I don't work on Saturdays. ਮੈਂ ਸ਼ਨੀਵਾਰ ਨੂੰ ਕੰਮ ਨਹੀਂ ਕਰਦਾ। ਮੈਂ ਸ਼ਨੀਵਾਰ ਨੂੰ ਕੰਮ ਨਹੀਂ ਕਰਦਾ। I hope the weather is nice on Sunday. ਮੈਨੂੰ ਆਸ ਹੈ ਕਿ ਐਤਵਾਰ ਨੂੰ ਮੌਸਮ ਵਧੀਆ ਹੋਵੇਗਾ। ਮੈਨੂੰ ਆਸ ਹੈ ਕਿ ਐਤਵਾਰ ਨੂੰ ਮੌਸਮ ਵਧੀਆ ਹੋਵੇਗਾ। January is very cold here. ਇੱਥੇ ਜਨਵਰੀ ਬਹੁਤ ਠੰਡੀ ਹੈ। ਇੱਥੇ ਜਨਵਰੀ ਬਹੁਤ ਠੰਡੀ ਹੈ। In February we get a lot of snow. ਫਰਵਰੀ ਵਿੱਚ ਸਾਡੇ ਇੱਥੇ ਬਹੁਤ ਬਰਫ਼ ਪੈਂਦੀ ਹੈ। ਫਰਵਰੀ ਵਿੱਚ ਸਾਡੇ ਇੱਥੇ ਬਹੁਤ ਬਰਫ਼ ਪੈਂਦੀ ਹੈ। The weather is nice in March. ਮਾਰਚ ਵਿੱਚ ਮੌਸਮ ਚੰਗਾ ਹੈ।
ਮਾਰਚ ਵਿੱਚ ਮੌਸਮ ਚੰਗਾ ਹੈ। In April, a lot of flowers bloom. ਅਪ੍ਰੈਲ ਵਿੱਚ ਬਹੁਤ ਸਾਰੇ ਫੁੱਲ ਖਿੜ ਜਾਂਦੇ ਹਨ। ਅਪ੍ਰੈਲ ਵਿੱਚ ਬਹੁਤ ਸਾਰੇ ਫੁੱਲ ਖਿੜ ਜਾਂਦੇ ਹਨ। The month of May is hot. ਮਈ ਦਾ ਮਹੀਨਾ ਗਰਮ ਹੈ। ਮਈ ਦਾ ਮਹੀਨਾ ਗਰਮ ਹੈ। Sometimes we get rains in June. ਕਈ ਵਾਰ ਜੂਨ ਵਿੱਚ ਇੱਥੇ ਬਾਰਿਸ਼ ਹੁੰਦੀ ਹੈ। ਕਈ ਵਾਰ ਜੂਨ ਵਿੱਚ ਇੱਥੇ ਬਾਰਿਸ਼ ਹੁੰਦੀ ਹੈ। The rainy season begins in July. ਬਰਸਾਤੀ ਮੌਸਮ ਜੁਲਾਈ ਵਿੱਚ ਸ਼ੁਰੂ ਹੁੰਦਾ ਹੈ। ਬਰਸਾਤੀ ਮੌਸਮ ਜੁਲਾਈ ਵਿੱਚ ਸ਼ੁਰੂ ਹੁੰਦਾ ਹੈ। There are many festivals in August. ਅਗਸਤ ਵਿੱਚ ਬਹੁਤ ਸਾਰੇ ਤਿਉਹਾਰ ਹੁੰਦੇ ਹਨ। ਅਗਸਤ ਵਿੱਚ ਬਹੁਤ ਸਾਰੇ ਤਿਉਹਾਰ ਹੁੰਦੇ ਹਨ। I will go to a conference in September. ਮੈਂ ਸਤੰਬਰ ਵਿੱਚ ਇੱਕ ਕਾਨਫਰੰਸ ਵਿੱਚ ਜਾਵਾਂਗਾ। ਮੈਂ ਸਤੰਬਰ ਵਿੱਚ ਇੱਕ ਕਾਨਫਰੰਸ ਵਿੱਚ ਜਾਵਾਂਗਾ। There are 3 holidays in October. ਅਕਤੂਬਰ ਵਿੱਚ 3 ਛੁੱਟੀਆਂ ਹਨ। ਅਕਤੂਬਰ ਵਿੱਚ 3 ਛੁੱਟੀਆਂ ਹਨ। I will visit my parents in November. ਮੈਂ ਨਵੰਬਰ ਵਿੱਚ ਆਪਣੇ ਮਾਤਾ-ਪਿਤਾ ਨੂੰ ਮਿਲਾਂਗੀ। ਮੈਂ ਨਵੰਬਰ ਵਿੱਚ ਆਪਣੇ ਮਾਤਾ-ਪਿਤਾ ਨੂੰ ਮਿਲਾਂਗੀ। They are getting married in December. ਉਹ ਦਸੰਬਰ ਵਿੱਚ ਵਿਆਹ ਕਰਨਗੇ। ਉਹ ਦਸੰਬਰ ਵਿੱਚ ਵਿਆਹ ਕਰਨਗੇ। Please visit Gurmentor.com to find out how to install your free version of Encore language learning.